हाँ जी, सत श्री अकाल जी सारिआं नूं। सो अज दी वीडियो बहुत ही स्पैशल है। सो अज दी वीडियो दे विच आपां गल करनी आ कि जिन्हां दा ड्राइविंग थ्योरी दा टैसट पास नहीं हो रहा, क्लीयर नहीं हो रहा, तुसीं हर वारी टैसट देण जांदे हो ते पर तुहाडे पजामां दे विचों कई वार रह जांदे आ 41 और 42। सो तुहानूं पास होण वास्ते चाहीदे आ 43 आउट ऑफ 50। सो मेरा अज जिहड़ा हैगा थ्योरी का टैसट वो पास होया विदिन 48 मार्क्स। सो 12 दिनों के मैं सारी तैयारी करके टैसट भरिया, उदू बाद मेरे मॉक टैसट के पजावों चो 50 आते रहे। मैं थोड़े सामने स्क्रीनशॉट भी मैनशन कर दूंगा इधर नाल वीडियो, तो तुम देखियो। मैं सिर्फ 6 मॉक टैसट दिते आपके फोन तो। आप गल करनी भी कितने की कमी पेशी है, थोड़ा टैसट क्यों नहीं क्लीयर हो सकता, तुम यदि तैयारी किमें करनी है, किस तरह करके तुम तैयारी करोगे प्रॉपरली कि थोड़ा जोड़ा थ्यूरी का टैसट वो प्रॉपरली क्लीयर हो सके। सो दूजे नंबर पर आप वीडियो के भी गल डिस्कस करनी है कि जो तुम डेट लेंगे हो तो थोड़ू वो लेट डेट मिलती है दोबारा टैसट बुक करने वास्ते, या कई बंदे कॉल कर जाते काफ़ी टाइम तक वह इस तरह समा खराब कर देंगे भी वह दोबारे टैसट न बुक नहीं करते। सो ये सारिया चीज़ आप वीडियो के डिस्कस करनी, तुम वीडियो में शुरू तो लैके एंड तक देखना। जे तुम टैसट क्लीयर करना तो, जे तुम टैसट नहीं क्लीयर करना फिर भावें वीडियो हूँ ही छड़ के तुम चले हो, वो तुहाड़ी मर्जी है। सब तो जी मेन चीज़ है ना वो डिपेंड करती है तुहाड़ी तैयारी पर भी तुम किस तरह यदि तैयारी कर रहे हो, किस तरह तुम टैसट क्लीयर करोगे। सो जी इन्हों की ऑफिशियल ऐप DVSA, इस ऐप नू ही चूज़ करके तुसी तैयारी करनी है, फिर थोड़े 99% चांस आ भी तुसी थ्योरी नू क्लीयर करोगे ही करोगे। हाँ कई बंदियां दे मैं फोन दे विच देखिया भी उन्हां दे विच थ्योरी टैसट किट इस तरह करके एप्लीकेशन जां होर एप्लीकेशन बहुत आ, पेड एप्लीकेशन बहुत मिलदियां, पर जिहड़ी ऑफिशियल इन्हां दी ऐप आ ना उहदा नाम है DVSA। आ स्क्रीनशॉट मैं मैनशन करता, तुसी उहनूं चैक कर लो। इस ऐप के थ्रू ही तुसी तैयारी करनी है। जदों तुसी ऐप नू खोलोगे तो ये थोनू दो इंटरफेस थोनू दिखाई देने, पहला हैगा स्टडी एंड प्रैक्टिस का, तो दूजा हैगा टैसट यूर सैल्फ का। सो इन दोनों ऑप्शन के जी बैटर ऑप्शन है वो तुसी मेरे हिसाब न चूज़ करनी है स्टडी एंड प्रैक्टिस। ये जो स्टडी एंड प्रैक्टिस खोलोगे ये प्रैक्टिस वास्ते जो खोलोगे वो तुम जिन्हें भी टॉपिक आ, ये जी दूसरी ऑप्शन है क्विक टैसट की या मॉक टैसट की, वो तुसी क्विक टैसट या मॉक टैसट उदों तक नहीं देना गा जदों तक तुहाडी प्रॉपरली प्रैक्टिस नहीं हो जाती। सारे तुसी उन्हां नूं रट्टे ला लो, तुसी याद कर लो, कोई बड़ा लम्मा चौड़ा काम नहीं गा। उही क्वेश्चन जदों तुसी टैसट देण जांदे हो उत्थे सारे 5-6 क्वेश्चन इदां दे हुंदे जिहड़े तुहानूं घुमा के पुछदे आ, ते जे तुहाडी प्रैक्टिस दे तुहाडे पूरे रट्टे वज्जे होणगे तां भला तुहाडे तों घुमा घुमा के वी क्वेश्चन पुछी जाण, ते उहदे विच तुसी टैसट क्लीयर कर जाओगे। जे तुहाडे विच कॉन्फिडेंस होना चाहिए जो तुसी टैसट बुक करना, जो थोड़ा चित कहता भी हाँ तुम टैसट क्लीयर कर सकते हो तो तुम कुछ भी कर सकते हो। जिन्हों का एक अद्धे क्वेश्चन पिछे पेपर रह जाता, कदे भी टाइम नहीं आपका वेस्ट करना, तुसी नाल दी नाल जिन्नी छेती हो सकती है सेंटर चाहे तुहानू दूर मिले चाहे तुहानू नेड़े मिले, तुसी आपका विदिन 5 डेज़ विदिन 7 डेज़ विदिन 10 डेज़ भी जिन्ना एज सून एज पॉसीबल हो सकता तुसी दुबारे आपकी डेट लैके ते नाल दी नाल टैसट बुक करके वो टैसट देना, फिर तुहाडा ईजीली थोड़ा छेती क्लीयर हो जूगा। जे तुसी विच महीने का समा खराब कर दिंदे हो फिर कई बार पता की होंदा जदों मोनोटनस हो जाती ना उदों बंदा तैयारी करनी छड्ड दिंदा वी छड्ड यार सारे क्वेश्चन मैनूं आउंदे तां हैगी आ, ते ओह पर इदां नहीं हुंदा। पर जिहड़े 5-7 क्वेश्चन नहीं आउंदे हुंदे ना 10 क्वेश्चन वह पेपर च जाके उही तुहानूं तंग करदे आ, ते जे तुसी सारे प्रैक्टिस च कर करके रट्टे ला लोगे तां वह क्वेश्चन तुहानूं उत्थे पेपर च जाके तंग नहीं करनगे, ते तुसी आपदा छेती जिहड़ा थ्योरी टैसट आ वह क्लीयर कर लोगे। जदों तुसी टैसट दे रहे होंगे तुसी उत्थे जाके घबराउणा नहीं, तुसी हरेक क्वेश्चन नूं पूरा प्रॉपरली टाइम देना क्योंकि थोड़े कोल 1 घंटा हुंदा, 1 घंटा बहुत हुंदा। मे बी जिहड़ा टैसट आ वह हरेक नॉर्मल बंदा 15 मिंट च 14 मिंट च तुसी आपदा थ्योरी टैसट दे सारे आंसर पुट कर दिंदे हो। सो 14-15 मिंट लगते हैं सारे क्वेश्चन के आंसर करने नूं, ते बट तुसी जिहड़े क्वेश्चन थोनू नहीं आउंदे कि तुसी उन्हां नूं फ्लैग कर लेना, फ्लैग की ऑप्शन थोनू मिलेगी, तुसी एंड ते वह फ्लैग वाले क्वेश्चन ते घट्टो घट 10-15 मिंट आपदा टाइम वेस्ट करो, समझ लो क्वेश्चन। जे तुसी एक बार समझ लिया सारियां ऑप्शन के नाल तुसी कंपेयर कर लिया भी हाँ ये आंसर बनता कि नहीं बनता, तो थोड़ा ऑटोमैटिक वो जिहड़ा आंसर आ वह सही हो जूगा, 99% सही हो जूगा। चल थोड़े 4 क्वेश्चन गलत हो जाएंगे, 5 हो जाएंगे,
ਪਰ ਜੇ ਤੁਹਾਡੀ ਤਿਆਰੀ ਸਹੀ ਹੈ ਤਾਂ ਉਹ ਪੰਜ ਵੀ ਨਹੀਂ ਗਲਤ ਹੋਣਗੇ, ਤੁਹਾਡੇ ਸਾਰੇ ਦੇ ਸਾਰੇ ਸਹੀ ਹੋ ਜਾਣਗੇ ਅਤੇ ਤੁਹਾਡਾ ਪਹਿਲੇ ਗੇੜੇ ਦੇ ਵਿੱਚ ਹੀ ਤੁਹਾਡਾ ਜਿਹੜਾ ਟੈਸਟ ਆ ਉਹ ਕਲੀਅਰ ਹੋ ਜੂਗਾ। ਜੇ ਬਾਹਰ ਆ ਗਿਆ ਮੀਂਹ, ਇੱਥੇ ਵੈਦਰ ਦਾ ਕੋਈ ਪਤਾ ਨਹੀਂ ਕਦੋਂ ਮੀਂਹ ਆ ਜਾਂਦਾ, ਕਦੋਂ ਧੁੱਪ ਕੱਢ ਲੈਂਦਾ, ਅਤੇ ਬਾਕੀ ਦੀ ਮੈਂ ਤੁਹਾਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਉਹ ਘਰ ਜਾ ਕੇ ਦੱਸਦਾ। ਜਦੋਂ ਥਿਊਰੀ ਦਾ ਟੈਸਟ ਦੇਣ ਜਾਂਦੇ ਤੁਸੀਂ ਘਬਰਾਓ ਨਾ, ਆਪਦਾ ਉੱਥੇ ਟਾਈਮ ਤੋਂ ਪਹਿਲਾਂ ਪਹੁੰਚ ਕੇ ਤੁਸੀਂ ਆਪਦਾ ਪਾਸਪੋਰਟ ਨਾਲ ਲੈ ਜਾਓ ਜਾਂ ਪ੍ਰੋਵੀਜ਼ਨਲ ਡਰਾਈਵਿੰਗ ਲਾਇਸੈਂਸ ਨਾਲ ਲੈ ਜਾਓ, ਉਹ ਤੁਹਾਡਾ ਇਹ ਡਾਕੂਮੈਂਟ ਚੈੱਕ ਕਰਦੇ ਆ। ਤੁਸੀਂ ਉੱਥੇ ਜਾ ਕੇ ਘਬਰਾਉਣਾ ਨਹੀਂ, ਤੁਸੀਂ ਆਪਦੇ ਟੈਸਟ ਨੂੰ ਵੱਧ ਤੋਂ ਵੱਧ ਟਾਈਮ ਦੇਣਾ। ਤੁਸੀਂ ਇਹ ਸੋਚਣਾ ਵੀ ਮੈਨੂੰ ਸਾਰੇ ਦੇ ਸਾਰੇ ਕੁਸ਼ਚਨ ਆਉਂਦੇ ਆ, ਅਤੇ ਜਿਹੜਾ ਤੁਹਾਡਾ ਹੋਊਗਾ ਵੀਡੀਓ ਹੈਜ਼ਰਡ ਵਾਲਾ ਸੈਕਸ਼ਨ, ਉਹ ਤੁਸੀਂ ਪੂਰੇ ਧਿਆਨ ਨਾਲ ਵੀਡੀਓ ਦੇਖਣੀ ਆ। ਕਈ ਬੰਦੇ ਉੱਥੇ ਗਲਤੀ ਕਰ ਜਾਂਦੇ ਆ ਵੀ ਉਹਨਾਂ ਨੂੰ ਕਿਹਾ ਹੁੰਦਾ ਤੁਸੀਂ ਵਾਰ ਵਾਰ ਕਲਿੱਕ ਕਰਨਾ, ਤੁਸੀਂ ਉੱਦਾਂ ਨਹੀਂ ਕਰਨਾ ਗਾ। ਤੁਸੀਂ ਜਿੱਥੇ ਤੁਹਾਨੂੰ ਗਲਤੀ ਲੱਗਦੀ ਆ ਕਿਤੇ ਉੱਥੇ ਹੀ ਤੁਸੀਂ ਕਲਿੱਕ ਕਰਨਾ ਗਾ। ਜੇ ਤੁਸੀਂ 5-6 ਤੋਂ ਵਾਰ ਜ਼ਿਆਦਾ ਵਾਰੀ ਕਲਿੱਕ ਕਰ ਦਿੰਦੇ ਹੋ ਤਾਂ ਤੁਹਾਨੂੰ ਉਸ ਆਂਸਰ ਦੇ 0 ਮਾਰਕਸ ਮਿਲਣਗੇ। ਜੇ ਤੁਸੀਂ ਸਹੀ ਪ੍ਰੋਪਰ ਟਾਈਮ 'ਤੇ ਇੱਕ ਕਲਿੱਕ ਵੀ ਕਰਦੇ ਹੋ ਤਾਂ ਤੁਹਾਨੂੰ 5 ਮਾਰਕਸ ਮਿਲਦੇ ਆ। ਸੋ 75 ਨੰਬਰ ਦੀਆਂ ਹੁੰਦੀਆਂ ਵੀਡੀਓ ਹੈਜ਼ਰਡ। ਸੋ ਮੇਰੇ ਆਏ ਇਹਦੇ 'ਚੋਂ 78 ਸੋ ਮੇਰੇ 75 'ਚੋਂ 68 ਆਏ ਆ। ਸੋ ਇਹਦੇ 'ਚ ਐਡੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ, ਅਤੇ ਇਹ ਛੇਤੀ ਸੌਖਾ ਸੈਕਸ਼ਨ ਹੁੰਦਾ, ਕਲੀਅਰ ਹੋ ਜਾਂਦਾ। ਬਸ ਤੁਸੀਂ ਸਹੀ ਐਕੂਰੇਟ ਟਾਈਮ 'ਤੇ ਜਿੱਥੇ ਤੁਹਾਨੂੰ ਗਲਤੀ ਨਜ਼ਰ ਆਉਂਦੀ ਹੈ ਵੀ ਹਾਂ ਕਿਸੇ ਸਾਈਡ ਤੋਂ ਕਾਰ ਨਿਕਲੀ ਆ ਰਹੀ ਹੈ, ਇੱਕਦਮ ਵੀ ਇਹ ਗਲਤੀ ਹੈ, ਜ਼ਿਆਦਾ ਤੇਜ਼ ਆ ਰਹੀ ਹੈ ਜਾਂ ਇੱਦਾਂ, ਬਸ ਤੁਸੀਂ ਉੱਥੇ ਕਲਿੱਕ ਕਰਨਾ। ਸੋ ਜਿਨ੍ਹਾਂ ਨੂੰ ਆਪਦੇ ਟੈਸਟ ਦੀ ਡੇਟ ਆ ਜਿਹੜੀ 6 ਤੋਂ 6 ਚਾਹੀਦੀ ਆ, ਸੋ ਉਹਦੇ ਵਾਸਤੇ ਤੁਸੀਂ ਇਹਨਾਂ ਦੀ ਵੈਬਸਾਈਟ ਖੋਲ੍ਹ ਕੇ, ਤੁਸੀਂ ਜਿਹੜੇ ਵੀ ਇਲਾਕੇ ਦੇ ਵਿੱਚ ਰਹਿ ਰਹੇ ਹੋ ਉਹ ਇਲਾਕੇ ਦੇ ਤੁਹਾਡੇ ਤੁਸੀਂ ਮੇਨ ਸ਼ਹਿਰ ਦੇ ਵਿੱਚ, ਜਿਵੇਂ ਤੁਸੀਂ ਬਰਮਿੰਘਮ ਦੇ ਵਿੱਚ ਰਹਿ ਰਹੇ ਹੋ ਜਾਂ ਤੁਸੀਂ ਲੰਡਨ ਦੇ ਵਿੱਚ ਰਹਿ ਰਹੇ ਹੋ, ਤਾਂ ਬਰਮਿੰਘਮ ਦੇ ਵਿੱਚ ਮੇ ਬੀ 8 ਟੈਸਟ ਸੈਂਟਰ ਆ। ਤੁਸੀਂ 8 ਦੀ ਲੋਕੇਸ਼ਨ ਸਿਲੈਕਟ ਕਰਕੇ 1 by 1 ਤੁਸੀਂ ਲੋਕੇਸ਼ਨ ਸਿਲੈਕਟ ਕਰਕੇ ਅਤੇ ਤੁਸੀਂ ਸਾਰੀਆਂ ਡੇਟਾਂ ਚੈੱਕ ਕਰਨੀਆਂ, ਤੁਹਾਨੂੰ 6 ਤੋਂ 6 ਡੇਟ ਮਿਲ ਜੂਗੀ। ਜੇ ਤੁਹਾਡੇ ਤੋਂ ਕੋਈ 10 ਮਾਈਲ ਜਾਂ 15 ਮਾਈਲ ਦੀ ਦੂਰੀ 'ਤੇ ਵੀ ਸੈਂਟਰ ਆ, ਤੁਸੀਂ ਉੱਥੇ ਟਾਈਮ ਨਾ ਵੇਸਟ ਕਰੋ ਆਪਦਾ, ਕਿਉਂਕਿ ਅੱਗੇ ਤੁਸੀਂ ਪ੍ਰੈਕਟੀਕਲ ਦੀਆਂ ਕਲਾਸਾਂ ਵੀ ਲੈਣੀਆਂ। ਸੋ ਉਹ ਪ੍ਰੈਕਟੀਕਲ ਦੀਆਂ ਕਲਾਸਾਂ ਵੀ ਤੁਹਾਨੂੰ ਬਹੁਤ ਲੇਟ ਮਿਲਣਗੀਆਂ। ਜਿੰਨੀ ਤੁਹਾਡੀ ਟੈਸਟ ਦੀ ਡੇਟ ਜ਼ਿਆਦਾ ਦੂਰ ਹੋਊਗੀ, ਇੱਕ ਸਭ ਤੋਂ ਵੱਡੀ ਚੀਜ਼ ਪਤਾ ਕੀ ਆ ਵੀ ਜਦੋਂ ਆਪਾਂ ਟੈਸਟ ਦੀ ਤਿਆਰੀ ਕਰਦੇ ਹਾਂ, ਹੁਣ ਮੈਨੂੰ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਐਪ ਲੈ ਕੇ ਤਿਆਰੀ ਕਰੋ, ਅਸੀਂ ਤਿਆਰੀ ਕੀਤੀ, ਅਸੀਂ 1-2 ਮੈਂ ਮੌਕ ਟੈਸਟਾਂ ਦੀ ਤਿਆਰੀ ਕੀਤੀ, ਮੈਂ ਸ਼ੁਰੂ ਦੇ ਵਿੱਚ ਮੌਕ ਟੈਸਟ ਚਲਾਏ ਅਤੇ ਚਲੋ ਜੀ ਉਦੋਂ ਬਾਅਦ 8 ਜੀ ਕੀਤਾ ਤਾਂ ਮੌਕ ਟੈਸਟ ਦੇ ਲਿਆ, ਨਹੀਂ ਜੀ ਕੀਤਾ ਚੱਲ ਕੋਈ ਨਹੀਂ। ਜਦੋਂ ਕੋਈ ਕਹਿੰਦਾ ਸੀਗਾ ਵੀ ਹਾਂ ਡਰਾਈਵਿੰਗ ਟੈਸਟ ਤੁਸੀਂ ਕਲੀਅਰ ਕਰ ਲਿਆ, ਥਿਊਰੀ ਕਲੀਅਰ ਕਰ ਲਈ, ਉਦੋਂ ਕਹਿੰਦਾ ਕੋਈ ਨਹੀਂ ਆ ਪੜ੍ਹਦੇ ਹੁੰਦੇ ਹਾਂ, ਉਹ ਪੜ੍ਹੇ ਹੀ ਨਹੀਂ ਜਾਂਦਾ ਗਾ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਦਾ ਟੈਸਟ ਬੁੱਕ ਕਰ ਦਿਓ, ਜੇ ਤੁਸੀਂ ਬੁੱਕ ਕਰੋਗੇ ਨਾ ਫਿਰ ਤੁਸੀਂ ਪੜ੍ਹਿਆ ਜਾਊਗਾ। ਜੇ ਤੁਸੀਂ ਟੈਸਟ ਬੁੱਕ ਨਹੀਂ ਕੀਤਾ, ਤੁਸੀਂ ਜ਼ੋਰ ਲਾ ਲਿਓ, ਤੁਸੀਂ ਤੁਹਾਡੇ ਤੋਂ ਤਿਆਰੀ ਨਹੀਂ ਹੋਣੀਗੀ। ਜੇ ਤੁਹਾਡਾ ਟੈਸਟ ਬੁੱਕ ਕੀਤਾ ਹੋਊਗਾ, ਤੁਸੀਂ ਮੱਲੋ ਮੱਲੀ ਆਪੇ ਤਿਆਰੀ ਕਰ ਲਓਗੇ, ਹਾਂ ਮੇਰੇ 9 ਨੂੰ ਟੈਸਟ ਆ, ਮੇਰੇ 24 23 ਲੱਗੇ ਆ, ਮੈਨੂੰ ਪੜ੍ਹ ਲੈਣਾ ਚਾਹੀਦਾ, ਫਿਰ ਤਿਆਰੀ ਹੋਊਗੀ। ਪਹਿਲਾਂ ਤੁਸੀਂ ਟੈਸਟ ਬੁੱਕ ਕਰ ਲਓ, ਉਸ ਤੋਂ ਬਾਅਦ ਤੁਸੀਂ ਤਿਆਰੀ ਕਰੀ ਚੱਲਿਓ। ਤਿਆਰੀ ਤੁਹਾਡੀ 12-13 ਦੇ ਵਿੱਚ ਮੈਂ ਗਰੰਟੀ ਲਿਖ ਕੇ ਦੇ ਦੇਣਾ ਵੀ 12-13 ਦਿਨ ਜਿਹੜਾ ਬੰਦਾ ਸਹੀ ਇਹ ਵੀਡੀਓ ਦੇ ਹਿਸਾਬ ਨਾਲ ਸਟੈਪ ਬਾਏ ਸਟੈਪ ਇਹਨੂੰ ਫੋਲੋ ਕਰਕੇ ਆਪਣੀ ਤਿਆਰੀ ਕਰ ਲਊਗਾ, ਉਹਦਾ ਟੈਸਟ ਪਹਿਲੇ ਗੇੜੇ ਦੇ ਵਿੱਚ ਕਲੀਅਰ ਹੋ ਜੂਗਾ। ਹਾਂ, ਜਿਹਨੂੰ ਇੰਗਲਿਸ਼ ਹੀ ਨਹੀਂ ਆਉਂਦੀ, ਕੁਸ਼ਚਨਾਂ ਦੀ ਸਮਝ ਨਹੀਂ ਆਉਂਦੀ ਗੀ, ਉਹ ਬੰਦੇ ਚਲੋ ਕਹਿਣਾ ਕੀ ਹੈ, ਪਰ ਫਿਰ ਵੀ ਜੇ ਤੁਸੀਂ ਰੱਟੇ ਲਾ ਕੇ ਜਾਓਗੇ ਨਾ, 763 ਕੁਸ਼ਚਨ ਆ ਸਾਰੇ DVSA ਐਪ ਦੇ ਵਿੱਚ, ਜੇ ਤੁਸੀਂ ਸਾਰਿਆਂ ਦੇ ਰੱਟੇ ਲਾ ਲਓ ਤੁਸੀਂ ਹੋ ਹੀ ਨਹੀਂ ਸਕਦਾ ਵੀ ਤੁਸੀਂ ਇਹਦੇ ਵਿੱਚੋਂ ਫੇਲ ਹੋ ਜਾਓ। ਜੇ ਤੁਸੀਂ ਹੋਰ ਐਪਲੀਕੇਸ਼ਨਾਂ ਲਈ ਫਿਰਦੇ ਹੋ, ਤੁਸੀਂ 5 ਨਹੀਂ ਲਾ ਰਹੇ ਗੇ, ਤੁਸੀਂ ਕਹਿ ਰਹੇ ਹੋ ਚੱਲ ਕੋਈ ਨਹੀਂ 1 ਲਈ ਹੈ ਅਤੇ 5 ਲੱਗਿਆ, ਤੁਸੀਂ 5 ਪਿੱਛੇ ਆਪਦੇ 24 ਦਾ ਨੁਕਸਾਨ ਕਰ ਲਓਗੇ। ਸੋ ਉਹਦੇ ਨਾਲ ਚੰਗਾ ਵੀ ਜਿਨ੍ਹਾਂ ਦੇ ਕੋਲ ਉਹ ਪੁਰਾਣੀ ਐਪਲੀਕੇਸ਼ਨ ਹੈਗੀ ਉਹਦਾ ਖੇੜਾ ਛੱਡ ਕੇ DVSA ਦੀ ਫੀਸ਼ੀਅਲ ਕਰ ਲਓ, ਇਹ 'ਤੇ ਤੁਸੀਂ 5 ਖਰਚ ਲਓ, ਉਹ ਤੁਹਾਡਾ ਫਾਇਦਾ ਹੋ ਜੂਗਾ। ਜੇ ਤੁਸੀਂ 2 ਵੀ ਟੈਸਟ ਗਲਤ ਕਰਤਾ, ਨਾਲੇ ਇੱਕ ਤਾਂ ਤੁਹਾਨੂੰ ਛੁੱਟੀ ਮਾਰਨੀ ਪਊਗੀ ਕੰਮ ਤੋਂ, ਉਹਦੇ ਪੈਸੇ ਗਏ, ਦੂਜੇ ਨੰਬਰ 'ਤੇ ਜਿਹੜੇ ਟੈਸਟ ਭਰਿਆ ਸੀਗਾ ਉਹਦੇ ਪੈਸੇ ਗਏ, ਤੀਜੇ ਨੰਬਰ 'ਤੇ ਕਿਰਾਇਆ ਲਾ ਕੇ ਜਦੋਂ ਤੁਸੀਂ ਉੱਥੇ ਜਾਓਗੇ, ਜੇ ਤੁਸੀਂ ਕਿਸੇ ਨੂੰ ਲੈ ਕੇ ਵੀ ਜਾ ਰਹੇ ਹਾਂ ਕਿਸੇ ਦਾ ਕੰਮ ਛਡਾਓਗੇ, ਅਗਲੇ ਦਾ ਨੁਕਸਾਨ ਕਰੋਗੇ। ਸੋ ਉਹਦੇ ਨਾਲੋਂ ਚੰਗਾ ਵੀ ਤੁਸੀਂ ਇੱਕ ਐਪ ਦੀ ਸਹੀ ਤਿਆਰੀ ਕਰਕੇ ਤੁਸੀਂ ਆਪਦਾ ਵਧੀਆ ਮੌਕੇ 'ਤੇ ਪ੍ਰਿਪੇਅਰ ਕਰਕੇ ਜਾਓ, ਅਤੇ ਜਿੱਦਾਂ ਤੁਹਾਡਾ ਟੈਸਟ ਹੋਊਗਾ ਉਦੋਂ ਤੁਹਾਨੂੰ ਪੜ੍ਹਨ ਦੀ ਕੋਈ ਲੋੜ ਨਹੀਂ, ਤੁਸੀਂ ਆਪਦਾ ਫਰੀ ਆਫ ਮਾਇੰਡ ਹੋ ਕੇ ਰੱਜ ਕੇ ਸੌਂ ਕੇ ਰੱਜ ਪੁੱਜ ਕੇ ਖਾ ਕੇ ਉੱਥੇ ਜਾਓ ਅਤੇ ਫਿਰ ਤੁਸੀਂ ਆਪਦਾ ਟੈਸਟ ਦਿਓ, ਤੁਹਾਡਾ ਪਹਿਲੇ ਗੇੜੇ ਦੇ ਵਿੱਚ ਟੈਸਟ ਕਲੀਅਰ ਹੋ ਜੂਗਾ। ਸੋ ਜਿਨ੍ਹਾਂ ਜਿਨ੍ਹਾਂ ਦਾ ਵੀ ਮੇਰੀ ਵੀਡੀਓ ਵੇਖਣ ਤੋਂ ਬਾਅਦ ਕੋਈ ਫਰਕ ਪਵੇ ਜਾਂ ਟੈਸਟ ਕਲੀਅਰ ਕਰ ਜੇ, ਤਾਂ ਉਹ ਮੇਰੇ ਚੈਨਲ 'ਤੇ ਆ ਕੇ ਇੱਕ ਵਾਰੀ ਕਮੈਂਟ ਜ਼ਰੂਰ ਕਰਕੇ ਜਾਵੇ, ਤਾਂ ਕਿ ਚਲੋ ਅੱਜ ਤੋਂ 2 ਬਾਅਦ 4 ਬਾਅਦ 6 ਬਾਅਦ ਜਿਵੇਂ ਜਿਵੇਂ ਵੀ ਇਹ ਵੀਡੀਓ ਨੂੰ ਬੰਦੇ ਵੇਖਣਗੇ ਜਾਂ ਮੇਰੀ ਵੀਡੀਓ ਨੂੰ ਅੱਗੇ ਭੇਜਣਗੇ ਵੀ ਆਹ ਤਰੀਕਾ ਬੈਸਟ ਮੈਥਡ ਆ ਚੂਜ਼ ਕਰਕੇ ਤੁਸੀਂ ਆਪਦਾ ਟੈਸਟ ਕਲੀਅਰ ਕਰ ਸਕਦੇ ਹੋ। ਤੁਸੀਂ ਆਪਦੇ ਰਿਵਿਊ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇ ਕੇ ਜਾਣੇ ਆ,
ਤੁਸੀਂ ਟੈਸਟ ਕਿਵੇਂ ਕਲੀਅਰ ਕੀਤਾ ਜਾਂ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਜਾਂ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ 'ਤੇ ਟੈਸਟ 'ਤੇ ਕੀ ਫਰਕ ਪਿਆ। ਸੋ ਆਪਦਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਨਾ ਤੁਸੀਂ, ਫਿਰ ਉਹ ਮੇਰੇ ਵਰਗੇ ਬੰਦੇ ਨੂੰ ਮੋਟੀਵੇਸ਼ਨ ਮਿਲਦੀ ਹੈ, ਚਲੋ ਮੈਂ ਇੱਦਾਂ ਦੀ ਕਿਸੇ ਨੂੰ ਗਾਈਡ ਕਰ ਸਕਾਂ, ਕਿਸੇ ਦਾ ਫਾਇਦਾ ਹੋ ਸਕੇ। ਅਤੇ ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਅਤੇ ਜਿੰਨੇ ਵੀ ਵੀਡੀਓ ਨੂੰ ਬੰਦੇ ਵੇਖ ਰਹੇ ਆ, ਪਲੀਜ਼ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਜੇ ਕਿਸੇ ਨੂੰ ਵੀਡੀਓ ਚੰਗੀ ਲੱਗੇ। ਜਲਦੀ ਕਿਸੇ ਨਵੇਂ ਟੌਪਿਕ 'ਤੇ ਵੀਡੀਓ ਲੈ ਕੇ ਆਪਾਂ ਦੁਬਾਰਾ ਪੇਸ਼ ਹੋਵਾਂਗੇ। ਥੈਂਕ ਯੂ।